ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤਖ ਗੁਰੂ ਨਿਸਤਾਰੇ ਕਹੋ ਟਲ ਗੁਰਸੇਵੀਐ ਐਨ ਸਹਿ ਸੁਪਾਏ ਦਰਸ਼ਨ ਪਰਸੇਐ ਗੁਰੂ ਕੈ ਜਨਮ ਮਰਨ ਦੁਖ ਜਾਇ ਵਾਹਿਗੁਰੂ ਜੀ ਹੇ ਜਿਹਬੇ ਹੇ ਰਸਗੇ ਮਧੁਰ ਪ੍ਰਿਯ ਤੋਏ ਅੰ ਸਤ ਹਤੰ ਪਰਮ ਬਾਧੰ ਅਵਰਥ ਇਤ ਹੈ ਸੁਧ ਅਸ਼ਰਨ ਹੈ ਹੇ ਜਿਹਬੇ ਹੇ ਰਸਗੇ ਮਦਰ ਪ੍ਰੇਯ ਤੋਏਅੰ ਸਤ ਹਤੰ ਪਰਮ ਬਾਧੰ ਅਵਰਥ ਇਥ ਹੈ ਸੁਧ ਅਸ਼ਰਨ ਹੈ ਗੋਬਿੰਦ ਦਾਮੋਦਰ ਮਾਧਵੇ ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ ਵਡਭਾਗੇ ਹਾਂ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਵਿੱਚ ਜੁੜੇ ਹਾਂ। ਹੁਣੇ ਹੁਣ ਆਪ ਜੀ ਨੇ ਅਤਿ ਸਨਮਾਨਯੋਗ ਕੀਰਤਨੀਏ ਭਾਈ ਜਤਿੰਦਰ ਸਿੰਘ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਸਮੂਹ ਜਥੇ ਪਾਸੋਂ ਬੜਾ ਹੀ ਰਸ ਭਿੰਨਾ ਕੀਰਤਨ ਸਰਵਣ ਕੀਤਾ ਹੈ। ਆਓ ਸਮਾਂ ਹੈ ਪਾਵਨ ਬਾਣੀ ਦੀ ਵਿਚਾਰ ਦਾ। ਸ਼ਹੀਦਾਂ ਦੇ ਸਰਤਾਜ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤਿਨ੍ਹਾਂ ਦੇ ਮੁਬਾਰਕ ਬਚਨ ਜੋ ਸਹਿਸਕ੍ਰਿਤੀ ਸਲੋਕਾਂ ਵਿੱਚ ਦਰਜ ਹਨ ਉਹਨਾਂ ਦੀ ਲੜੀਵਾਰ ਵਿਚਾਰ ਆਪਾਂ ਕਰਦੇ ਆ ਰਹੇ ਹਾਂ। ਆਓ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਅੱਜ ਵੀ ਤਿੰਨ ਸਲੋਕਾਂ ਦੀ ਕਥਾ ਵਿਚਾਰ ਸਮਝਣ ਦਾ ਯਤਨ ਕਰਾਂਗੇ। ਗੁਰੂ ਪਾਤਸ਼ਾਹ ਜੀ ਨੇ ਇਹ ਸਮਝਾਇਆ ਹੈ ਕਿ ਜਿਹੜੀ ਸਾਡੀ ਰਸਨਾ ਹੈ, ਜਿਹਬਾ ਹੈ, ਇਹ ਰਸਾਂ ਦੇ ਵਿੱਚ ਗਲਤਾਨ ਹੈ। ਅਕਾਲ ਪੁਰਖ ਪਰਮਾਤਮਾ ਦੇ ਨਾਮ ਵੱਲੋਂ ਇਹ ਖਾਲੀ ਹੈ।
ਇਹ ਰਸਨਾ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ। ਪਰ ਜਿਹੜੇ ਇਨਸਾਨ ਆਪਣੇ ਹੰਕਾਰ ਵਿੱਚ ਵਿਸ਼ਵਕਾਰਾਂ ਵਿੱਚ ਗਲਤਾਨ ਹੋ ਕੇ ਦੁਨੀਆਂ ਵਿੱਚ ਧੱਕੇ ਛਾਈਆਂ ਕਰਦੇ ਨੇ, ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਹਲੂਣਾ ਦਿੱਤਾ ਹੈ। ਫਿਰ ਗੁਰੂ ਦੀ ਕਿਰਪਾ ਦਾ ਜ਼ਿਕਰ ਵੀ ਕੀਤਾ ਹੈ ਕਿ ਜਿਹਦੇ ਸਿਰ 'ਤੇ ਉਹ ਹੱਥ ਰੱਖ ਦੇਵੇ ਤਾਂ ਉਸ ਦੇ ਜੀਵਨ ਵਿੱਚ ਸੁੱਕੇਪਣ ਤੋਂ ਹਰਿਆਲੀ ਆ ਜਾਂਦੀ ਹੈ, ਭਾਵ ਕਿ ਜੀਵਨ ਸਫਲ ਹੋ ਜਾਂਦਾ ਹੈ। ਆਓ ਇਹ ਵਚਨਾਂ ਨੂੰ ਕੁਝ ਕੁ ਵੀ ਵਿਸਥਾਰ ਦੇ ਨਾਲ ਸਮਝਣ ਦਾ ਯਤਨ ਕਰੀਏ। ਇੱਕ ਵਾਰ ਸਾਰੀ ਸੰਗਤ ਅਸੀਸ ਰੂਪ ਵਿੱਚ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ। ਹੇ ਰਸਗੇ ਮਧੁਰ ਪ੍ਰਿਯ ਤੋਇਮ, ਹੇ ਰਸਨਾ ਹੇ ਜੇਬਾ, ਤੂੰ ਰਸਾਂ ਦੇ ਵਿੱਚ ਗਲਤਾਨ ਹੈ, ਚਸ਼ਕਿਆਂ ਦੇ ਵਿੱਚ ਗਲਤਾਨ ਹੈ। ਮਧੁਰ ਕਹੀਏ, ਮਿੱਠੇ ਮਿੱਠੇ ਜਿਹੜੇ ਪਦਾਰਥ ਨੇ, ਪ੍ਰਿਯ ਤੋਇਮ, ਤੈਨੂੰ ਬੜੇ ਪਿਆਰੇ ਲੱਗਦੇ ਨੇ, ਤੈਨੂੰ ਬੜੇ ਚੰਗੇ ਲੱਗਦੇ ਨੇ। ਜਦੋਂ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਪਾਂ ਪੜ੍ਹਦੇ ਹਾਂ, ਇੱਕ ਤਾਂ ਸਮੁੱਚੇ ਜੀਵਨ ਦੀ ਗੱਲ ਕੀਤੀ ਹੈ ਮਹਾਰਾਜ ਜੀ ਨੇ, ਫਿਰ ਸਾਡੇ ਸਰੀਰ ਦੀ ਵੀ ਗੱਲ ਕੀਤੀ ਹੈ, ਸਮੁੱਚੇ ਸਰੀਰ ਦੀ। ਇਹ ਸਰੀਰ ਆ ਮੇਰਿਆ, ਇਸ ਜੱਗ ਮੈਂ ਆਏ ਕਹਿ, ਕਿਆ ਤੁਦ ਕਰਮ ਕਮਾਏ। ਫਿਰ ਇਕੱਲੇ ਇਕੱਲੇ ਇੰਦਰੇ ਦੀ ਵੀ ਗੱਲ ਕੀਤੀ ਹੈ, ਕਿਤੇ ਮਹਾਰਾਜ ਜੀ ਅੱਖਾਂ ਦੀ ਗੱਲ ਕਰਦੇ ਨੇ, ਇਹ ਨੇਤਰੋ ਮੇਰਿਓ, ਹਰ ਤੁਮੈਂ ਜੋ ਧਰੀ, ਹਰ ਬਿਨ ਆਵਰਨਾ ਦੇਖੋ ਕੋਈ। ਫਿਰ ਕੰਨਾਂ ਦੀ ਵੀ ਗੱਲ ਕਰਦੇ ਨੇ, ਇਹ ਸਰਵਨੋਹ ਮੇਰਿਓ, ਸੱਚ ਹੈ ਸੁਣ ਮੈਂ ਨੌ ਪਠਾਏ। ਫਿਰ ਗੁਰੂ ਮਹਾਰਾਜ ਰਸਨਾ ਦੀ ਵੀ ਗੱਲ ਕਰਦੇ ਨੇ, ਇਹ ਰਸਨਾ ਤੂੰ ਆਡਰਸ ਰਾਜ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕੀਤਾ, ਜੇ ਚਿਰ ਹਰ ਰਸ ਪੱਲੇ ਨਾ ਪਾਏ। ਹੁਣ ਇਹ ਜਿਹੜੀ ਸਾਡੀ ਰਸਨਾ ਹੈ ਨਾ, ਇਹਨੂੰ ਆਪਾਂ ਕਹਿੰਦੇ ਹਾਂ ਮੁੱਖ ਇੰਦਰਾ। ਮੁੱਖ ਇੰਦਰਾ ਸਾਡਾ ਮੂੰਹ ਹੈ, ਇੱਥੋਂ ਹੀ ਅਸੀਂ ਬੋਲਦੇ ਹਾਂ, ਇੱਥੋਂ ਹੀ ਜਿਹੜੀ ਸਾਡੀ ਰਸਨਾ ਹੈ, ਇਹਨੂੰ ਪਤਾ ਲੱਗਦਾ ਵੀ ਇਹ ਪਦਾਰਥ ਮਿੱਠਾ ਹੈ, ਕੌੜਾ ਹੈ, ਕੁਸ਼ੈਲਾ ਹੈ, ਚੁਰਚੁਰਾ ਹੈ, ਨਮਕੀਨ ਹੈ। 6 ਤਰ੍ਹਾਂ ਦੇ ਰਸਾਂ ਵਿੱਚ ਇਹ ਜਿਹਾ ਗਲਤਾਨ ਹੈ, ਪਰ ਜੋ ਇਹਨੂੰ ਕਰਨਾ ਚਾਹੀਦਾ ਸੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ। ਕਿਉਂਕਿ ਜਦੋਂ ਸੰਸਾਰ ਦੀ ਯਾਤਰਾ ਸ਼ੁਰੂ ਹੁੰਦੀ ਹੈ ਨਾ, ਇਹ ਸੰਸਾਰ ਨਾਲ ਅਟੈਚਮੈਂਟ ਬਣਦੀ ਹੈ ਜੀਵ ਦੀ, ਉਹ ਵੀ ਮੁੱਖ ਦੇ ਨਾਲ ਹੀ ਬਣਦੀ ਹੈ। ਪਾਤਸ਼ਾਹ ਜੀ ਦਾ ਵਚਨ ਹੈ, ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜਾ ਮਾਏ ਬਾਪ ਕੀ ਸੁੱਧ। ਕਿ ਜਦੋਂ ਬੱਚਾ ਪੈਦਾ ਹੁੰਦਾ ਨਾ, ਤਾਂ ਸਭ ਤੋਂ ਪਹਿਲਾ ਸੰਬੰਧ ਹੈ ਜਿਹੜਾ ਮਾਂ ਦੇ ਅੰਮ੍ਰਿਤ ਰੂਪੀ ਦੁੱਧ ਦੇ ਨਾਲ ਇਹਦਾ ਬਣਦਾ ਹੈ, ਅਤੇ ਉਹ ਸੰਬੰਧ ਬਣਾਉਣ ਵਾਲਾ ਕੀ ਹੈ, ਸਾਡਾ ਮੁੱਖ ਹੈ। ਹੁਣ ਜੇ ਨਿਰੰਕਾਰ ਦੇ ਨਾਲ ਜਾਂ ਪਰਮਾਤਮਾ ਰੂਪ ਮਾਂ ਦੇ ਨਾਲ ਸੰਬੰਧ ਬਣਨਾ ਹੈ, ਉਹ ਵੀ ਸਾਡਾ ਮੁੱਖ ਹੈ। ਗੁਰੂ ਨਾਨਕ ਮਹਾਰਾਜ ਜੀ ਦਾ ਵਚਨ ਹੈ, ਇੱਕ ਦੋ ਜੀ ਭਉ ਲੱਖ ਹੋਏ,
ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ, ਏਕ ਨਾਮ ਜੁਗਦੀਸ, ਏ ਤੋ ਰਾਹੇ ਪਤ ਪਵੜੀਆਂ, ਚੜ੍ਹੀਐ ਹੋਏ ਅਕੀਸ, ਸੁਣ ਗੱਲਾਂ ਆਕਾਸ ਕੀ, ਕੀਟਾਂ ਆਈ ਰੀਸ, ਨਾਨਕ ਨਦਰੀ ਪਾਈਐ, ਕੂੜੀ ਕੂੜੈ ਠੀਸ। ਪਰ ਨਹੀਂ, ਮੈਨੂੰ ਖੋਧਰ ਨਹੀਂ ਗਿਆ, ਅਤੇ ਕਿੱਧਰ ਲੱਗ ਗਿਆ ਜੀ? ਇਹ ਜੇਬਾਂ ਨੂੰ ਤਰ੍ਹਾਂ ਤਰ੍ਹਾਂ ਦੇ ਰਸਾਂ ਵਿੱਚ ਇਹਦੀ ਨੇੜਤਾ ਬਣ ਗਈ, ਇਹ ਗਲਤਾਨ ਹੋ ਗਈ। ਗੁਰੂ ਤੇਗ ਬਹਾਦਰ ਮਹਾਰਾਜ ਨੇ ਤਾਂ ਹੀ ਕਿਹਾ, ਮਨ ਰੇ ਕੌਣ ਕਮਤ ਤੈ ਲੀਨੀ। ਹੇ ਮਨਾ, ਇਹ ਖੋਟੀ ਮਤ ਕਿੱਥੋਂ ਚੱਕ ਲਈ ਤੂੰ? ਤੂੰ ਤਾਂ ਰੱਬ ਦਾ ਰੂਪ ਸੀ, ਤੂੰ ਤਾਂ ਰੱਬ ਦੇ ਘਰੋਂ ਆਇਆ ਸੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਕਿੱਥੋਂ ਆਇਆ ਸੀ ਅਤੇ ਕੀ ਬਣ ਗਿਆ? ਇਹ ਤਾਂ ਉਹੀ ਗੱਲ ਹੈ ਨਾ, ਇੱਕ ਮਾਂ ਆਪਣੇ ਬੱਚੇ ਨੂੰ ਐਨ ਸਵਾਰ ਕੇ ਨਵਾ ਕੇ ਜਦੋਂ ਬਾਹਰ ਭੇਜਦੀ ਸੀ ਖੇਡਣ ਵਾਸਤੇ, ਅਤੇ ਜਦੋਂ ਬੱਚਾ ਵਾਪਸ ਆਉਂਦਾ ਸੀ ਮੂੰਹ ਵੀ ਕਾਲਾ ਅਤੇ ਕੇਸਾਂ ਵਿੱਚ ਵੀ ਰੇਤਾ ਪਾਇਆ ਹੋਇਆ ਅਤੇ ਜਿਹੜੇ ਕੱਪੜੇ ਨੇ ਉਹ ਵੀ ਮੈਲੇ ਕੁਚੈਲੇ, ਮਾਂ ਕੀ ਕਹਿੰਦੀ ਸੀ, ਤੈਨੂੰ ਕੀ ਬਣਾ ਕੇ ਭੇਜਿਆ ਸੀ ਅਤੇ ਕੀ ਬਣ ਕੇ ਆ ਗਿਆ? ਇਹੀ ਕਹਿੰਦੀ ਸੀ ਨਾ, ਕੀ ਬਣਾ ਕੇ ਭੇਜਿਆ ਸੀ ਅਤੇ ਕੀ ਬਣ ਕੇ ਆ ਗਿਆ? ਅਤੇ ਪਰਮਾਤਮਾ ਨੇ ਸਾਨੂੰ ਕਾਹਦੇ ਲਈ ਭੇਜਿਆ ਸੀ, ਕਿੱਥੋਂ ਭੇਜਿਆ ਸੀ, ਕੀ ਕਰਨ ਭੇਜਿਆ ਸੀ, ਇਹ ਅਸੀਂ ਭੁੱਲ ਗਏ। ਤਾਂ ਕਰਕੇ ਮਹਾਰਾਜ ਜੀ ਮਨ ਦੇ ਨਾਲ ਗੱਲ ਕਰਦੇ, ਕਹਿੰਦੇ ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਇਹ ਰਸ ਨੇ ਨਾ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿਕੀਲੀ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਸਾਨੂੰ ਬਾਣੀ 'ਚੋਂ ਰਸ ਨਹੀਂ ਆਉਂਦਾ, ਨਾਮ ਵਿੱਚੋਂ ਰਸ ਨਹੀਂ ਆਉਂਦਾ, ਸੰਗਤ ਕਰਦਿਆਂ ਰਸ ਨਹੀਂ ਆਉਂਦਾ। ਇਹ ਰਸ ਤਾਂ ਨਹੀਂ ਆਉਂਦਾ ਕਿਉਂਕਿ ਅਜੇ ਸਾਡੇ ਅੰਦਰ ਰਸ ਭਰਪੂਰ ਨੇ। ਰਸ ਸੋਇਨਾ ਰਸ ਰੂਪਾ ਕਾਮਨ, ਰਸ ਪਰਮਲ ਕੀ ਵਾਸ। ਇਹ ਰਸਾਂ ਦੀ ਗਿਣਤੀ ਕਰਦੇ ਨੇ, ਰਸ ਸੋਇਨਾ ਰਸ ਰੂਪਾ, ਸੋਇਨਾ ਸੋਨਾ, ਰੂਪਾ ਚਾਂਦੀ। ਰਸ ਸੋਇਨਾ ਰਸ ਰੂਪਾ ਕਾਮਨ, ਕਾਮਨ ਇਸਤਰੀ। ਤਾਂ ਇਹ ਰਸਾਂ ਵਿੱਚ ਮਨੁੱਖ ਗਲਤਾਨ ਹੈ। ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਾਟ ਨਾਮ ਨਿਵਾਸ। ਕੀ ਕਹਿੰਦੇ ਪਾਤਸ਼ਾਹ? ਕਹਿੰਦੇ ਤੂੰ ਤਾਂ ਆਪਣਾ ਆਹ ਜਿਹੜਾ ਸਰੀਰ ਰੂਪ ਘਰ ਹੈ ਨਾ, ਇਹ ਸਾਰਾ ਹੀ ਰਸਾਂ ਨਾਲ ਭਰੀ ਫਿਰਦਾ ਹੈ, ਅਤੇ ਰੱਬ ਦਾ ਰਸ ਕਿੱਥੇ ਆਵੇ, ਉਹ ਕਿੱਥੇ ਟੇਕੇ, ਉਹਨੂੰ ਜਗ੍ਹਾ ਹੀ ਨਹੀਂ। ਕਮਰੇ ਵਿੱਚ ਤਾਂ ਕੋਈ ਮੰਜਾ ਡਾਊਗਾ ਨਾ ਜੇ ਉੱਥੇ ਕੋਈ ਜਗ੍ਹਾ ਹੋਵੇ। ਅਸੀਂ ਤਾਂ ਆਪਣੇ ਆਪ ਨੂੰ ਇੰਨੇ ਝੂਠੇ ਰਸਾਂ ਨਾਲ ਭਰ ਲਿਆ ਕਿ ਅੰਦਰ ਪਰਮਾਤਮਾ ਦੇ ਨਾਮ ਰਸ ਵਾਸਤੇ ਕੋਈ ਜਗ੍ਹਾ ਹੈ ਹੀ ਨਹੀਂ। ਕਹਿ ਘੱਟ ਨਾਮ ਨਿਵਾਸ, ਨਾਮ ਕਿੱਥੇ ਟਿਕੇ, ਤਾਂ ਫਿਰ ਕਰਨਾ ਕੀ ਹੈ? ਪਾਤਸ਼ਾਹ ਕਹਿੰਦੇ ਸ਼ੁਰੂ ਕਰ, ਧਰਮ ਦੀ ਯਾਤਰਾ ਖੁਸ਼ਕੀ ਤੋਂ ਸ਼ੁਰੂ ਹੁੰਦੀ ਹੈ, ਧਰਮ ਦੀ ਯਾਤਰਾ ਅਕੇਵੇਂ ਤੋਂ ਥਕੇਵੇਂ ਤੋਂ ਸ਼ੁਰੂ ਹੁੰਦੀ ਹੈ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਹਿਲੇ ਦਿਨ ਕੋਈ ਰਸ ਨਹੀਂ ਆਊਗਾ, ਮਨ ਭੱਜੂਗਾ, ਮਨ ਅੱਕੇਗਾ, ਮਨ ਟਿਕੇਗਾ ਨਹੀਂ, ਗੁਰੂ ਦੇ ਚਰਨਾਂ 'ਚ ਨਹੀਂ ਬੈਠੇਗਾ, ਪੰਜ ਮਿੰਟ ਵੀ ਨਹੀਂ ਬੈਠੇਗਾ, ਕਿਉਂਕਿ ਮਨ ਦਾ ਕੰਮ ਹੀ ਇਹ ਹੈ। ਹੋਰ ਕਲਯੁੱਗ ਕੀ ਹੈ? ਆਹੀ ਹੈ ਨਾ,
ਇਹ ਕਲਯੁੱਗ ਸਾਡੇ ਅੰਦਰ ਹੈ। ਉਹ ਕਲ ਕਲੇਸ਼, ਮਨ ਦੀ ਲੜਾਈ, ਮਨ ਦੀਆਂ ਵਾਸ਼ਨਾਵਾਂ ਤ੍ਰਿਸ਼ਨਾਵਾਂ ਬੰਦੇ ਨੂੰ ਕਦੇ ਟਿਕਣ ਨਹੀਂ ਦਿੰਦੀਆਂ। ਕਬ ਹੂ ਜੀਆੜਾ ਊਬ ਚੜ੍ਹਤ ਹੈ, ਕਬ ਹੂ ਜਾਏ ਪਿਆਲੇ, ਲੋਭੀ ਜੀਆੜਾ ਥਿਰ ਨਾ ਰਹਿਤ ਹੈ, ਚਾਰੇ ਕੁੰਟਾਂ ਪਾਲੇ। ਹਾਂ, ਪਰ ਜਦੋਂ ਕੋਈ ਬਹਿਣ ਲੱਗ ਗਿਆ, ਟਿਕ ਗਿਆ, ਇੱਕ ਦਿਨ ਫਿਰ ਉਹ ਰਸ ਆਉਂਦਾ ਹੈ। ਕਿਉਂਕਿ ਦੁਨੀਆਂ ਵਿੱਚ ਸਭ ਤੋਂ ਵੱਡਾ ਰਸ ਉਹ ਧਰਮ ਦਾ ਰਸ ਹੈ। ਵਿਚਾਰੋ, ਉਹ ਸਿੰਘਾਂ ਦੇ ਕੋਲ, ਸ਼ਹੀਦਾਂ ਦੇ ਕੋਲ ਕੀ ਸੀ ਜੋ ਚਰਖੜੀਆਂ 'ਤੇ ਚੜ੍ਹ ਗਏ, ਪੈਰ ਪਿੱਛੇ ਨਹੀਂ ਪਾਇਆ? ਕਿਹੜਾ ਰਸ ਸੀ ਉਹ? ਦੇਗਾਂ 'ਚ ਉਬਲ ਗਏ, ਗੁਰੂ ਤੋਂ ਮੂੰਹ ਨਹੀਂ ਫੇਰਿਆ, ਅੱਗਾਂ ਦੇ ਵਿੱਚ, ਭੱਠੀਆਂ ਦੇ ਵਿੱਚ ਪੈ ਗਏ, ਗੁਰੂ ਦਾ ਪੱਲਾ ਨਹੀਂ ਛੱਡਿਆ। ਕਿਉਂ ਜੀ? ਕਿਉਂਕਿ ਜੀਵਨ ਦਾ ਅਸਲੀ ਰਸ ਉਹਨਾਂ ਨੂੰ ਪ੍ਰਾਪਤ ਹੋ ਗਿਆ ਸੀ, ਜਿਹੜਾ ਧਰਮ ਦਾ ਰਸ ਸੀ ਉਹਨਾਂ ਨੂੰ ਪ੍ਰਾਪਤ ਹੋ ਗਿਆ ਸੀ, ਜਿਹੜਾ ਪ੍ਰੇਮ ਦਾ ਰਸ ਸੀ ਉਹਨਾਂ ਨੂੰ ਪ੍ਰਾਪਤ ਹੋ ਗਿਆ, ਦੁਨੀਆਂ ਦੇ ਪਦਾਰਥਾਂ ਵੱਲੋਂ ਰੱਜ ਗਏ ਸੀ। ਜਿੰਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਹੈਗਾ ਇਹ, ਜਿੰਨੀ ਚਾਖਿਆ ਪ੍ਰੇਮ ਰਸ, ਜਿਨ੍ਹਾਂ ਨੇ ਗੁਰੂ ਦੇ ਪਿਆਰ ਦਾ ਰਸ ਚੱਖ ਲਿਆ ਨਾ, ਉਹ ਦੁਨੀਆਂ ਦੇ ਪਦਾਰਥਾਂ ਵੱਲੋਂ ਰੱਜ ਗਏ। ਕੀ ਕਹਿੰਦੇ? ਕਹਿੰਦੇ ਸਾਨੂੰ ਮਹਿਲ ਮਾੜੀਆਂ ਦੀ ਲੋੜ ਹੀ ਨਹੀਂ, ਪਦਵੀਆਂ ਦੀ ਲੋੜ ਨਹੀਂ, ਧਨ ਦੌਲਤ ਦੀ ਲੋੜ ਨਹੀਂ, ਸਾਨੂੰ ਚਾਹੀਦਾ ਕੇਵਲ ਅਤੇ ਕੇਵਲ ਗੁਰੂ ਚਾਹੀਦਾ, ਉਹਦਾ ਨਾਮ ਚਾਹੀਦਾ, ਧਰਮ ਚਾਹੀਦਾ, ਪਰਮਾਤਮਾ ਦੀ ਬੰਦਗੀ ਚਾਹੀਦੀ ਹੈ, ਸਾਨੂੰ ਸੱਚ ਦਾ ਰਸਤਾ ਚਾਹੀਦਾ ਹੈ। ਬਸ ਤਾਂ ਹੀ ਸੀ ਜਦੋਂ ਉਹਨਾਂ ਨੂੰ ਅਗੰਮੀ ਰਸ ਆਇਆ ਅਤੇ ਗੁਰੂ ਦੇ ਉੱਪਰ ਦੀ ਮਰਜ਼ੀ ਬੜੇ ਆਪਣਾ ਆਪ ਵਾਰ ਗਏ। ਅਤੇ ਅਸੀਂ ਉਹ ਹਾਂ, ਸਾਨੂੰ ਰਸ ਨਹੀਂ ਆਉਂਦਾ, ਤਾਂ ਕਰਕੇ ਅਸੀਂ ਗੁਰੂ ਦੇ ਕੋਲ ਬਹਿਣਾ ਨਹੀਂ ਚਾਹੁੰਦੇ, ਬਹਿਣਾ ਨਹੀਂ ਚਾਹੁੰਦੇ। ਪਾਤਸ਼ਾਹ ਰਾਰੇ ਅੱਖਰ ਤੋਂ ਸਮਝਾ ਰਹੇ ਨੇ ਕਿ ਕਹਿੰਦੇ ਰਾਰਾ ਰਸ ਨਿਰਾਸ ਕਰ ਜਾਂਦੇ ਆ। ਕਹਿੰਦੇ ਦੁਨੀਆਂ ਦੇ ਰਸਾਂ ਕਸਾਂ ਵੱਲੋਂ ਥੋੜ੍ਹਾ ਜਿਹਾ ਹਟ ਕੇ ਤਾਂ ਵੇਖਣਾ, ਜਦੋਂ ਇੱਧਰੋਂ ਹਟੇਗਾ, ਇਹ ਰਸ ਛਾਡੇ ਉਹ ਰਸ ਆਵਾ, ਇਹ ਰਸ ਪੀਆ ਉਹ ਰਸ ਨਹੀਂ ਭਾਵਾ, ਆਣ ਰਸਾ ਜੇਤੇ ਤੈ ਚਾਖੇ, ਨਿਮਖਣਾ ਤ੍ਰਿਸ਼ਨਾ ਤੇਰੀ ਲਾਥੇ, ਹਰ ਰਸ ਕਾ ਤੂੰ ਚਾਖੈ ਸਾਧ, ਚਾਖਤ ਰਹੇ ਹੋਏ ਵਿਸਮਾਦ। ਜਿੰਨੀ ਦੇਰ ਤੱਕ ਦੁਨੀਆਂ ਦੇ ਰਸਾਂ ਵਿੱਚ ਅਸੀਂ ਗਲਤਾਨ ਹਾਂ, ਧਰਮ ਦਾ ਰਸ ਨਹੀਂ ਆਊਗਾ। ਇੱਕ ਗੁੜਮਾਰ ਬੂਟੀ ਹੁੰਦੀ ਹੈ ਜੀ, ਜਿਹੜਾ ਉਹਨੂੰ ਖਾ ਲਵੇ ਨਾ, ਗੁੜਮਾਰ ਬੂਟੀ, ਜਿੰਨੀ ਦੇਰ ਤੱਕ ਜੀਭ 'ਤੇ ਅਸਰ ਰਹਿੰਦਾ ਉਸ ਬੂਟੀ ਦਾ, ਤੁਸੀਂ ਕੁਝ ਮਰਜ਼ੀ ਖਾਈ ਜਾਓ, ਤੁਹਾਡੀ ਜੀਭ ਉਹਦਾ ਸਵਾਦ ਨਹੀਂ ਦੱਸੂਗੀ। ਜਿੰਨੀ ਦੇਰ ਤੱਕ ਗੁੜਮਾਰ ਬੂਟੀ ਦਾ ਅਸਰ ਤੁਹਾਡੀ ਰਸਨਾ ਦੇ ਉੱਪਰ ਹੈ, ਜੀਭ ਦੇ ਉੱਪਰ ਹੈ, ਤੁਸੀਂ ਮਿੱਠਾ ਖਾ ਲਓ, ਮਿੱਠੇ ਪਦਾਰਥਾਂ ਵਿੱਚ ਮਿਠਾਸ ਨਹੀਂ ਆਊਗੀ। ਨਮਕੀਨ ਖਾ ਲਓ, ਕੁਝ ਪਤਾ ਨਹੀਂ ਲੱਗਣਾ। ਕਿਉਂ? ਕਿਉਂਕਿ ਅਜੇ ਗੁੜਮਾਰ ਬੂਟੀ ਦਾ ਅਸਰ ਹੈ, ਹੌਲੀ ਹੌਲੀ ਅਸਰ ਲੱਥਦਾ ਹੈ, ਫਿਰ ਜੀਵ ਸਵਾਦ ਦੱਸਦੀ ਹੈ। ਇਸੇ ਤਰ੍ਹਾਂ ਜਿੰਨੀ ਦੇਰ ਤੱਕ ਦੁਨੀਆਂ ਦੇ ਰਸਾਂ ਕਸਾਂ ਵਿੱਚ ਅਸੀਂ ਗਲਤਾਨ ਹਾਂ, ਧਰਮ ਦਾ ਰਸ ਨਹੀਂ ਆਊਗਾ। ਪਾਤਸ਼ਾਹ ਕਹਿੰਦੇ ਛੱਡ ਕੇ ਨਾ ਵੇਖ, ਥੋੜ੍ਹਾ ਜਿਹਾ ਥੋੜ੍ਹਾ ਥੋੜ੍ਹਾ ਪਿੱਛੇ ਹਟ ਕੇ ਤਾਂ ਵੇਖ ਨਾ। ਕੰਨਾਂ ਦਾ ਰਸ ਵੱਖਰ ਹੈ, ਅੱਖਾਂ ਦਾ ਰਸ ਵੱਖਰ ਹੈ, ਜੀਵ ਦਾ ਰਸ ਵੱਖਰ ਹੈ, ਅਤੇ ਜੀਵਨ ਦਾ ਰਸ ਵੱਖਰ ਹੈ। ਕੀ ਕਹਿੰਦੇ? ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮਿੱਠਾ ਸਾਧ, ਮਨ ਸੋਇਆ ਮਾਇਆ ਵਿਸਮਾਦ,
ਕਹਿੰਦੇ ਇਸ ਗ੍ਰਹਿ ਮੈਂ ਕੋਈ ਜਾਗਤ ਰਹੇ ਸਾਬਤ ਵਸਤ ਉਹ ਆਪਣੀ ਲਹਿ। ਜਾਗ ਕੇ ਤਾਂ ਵੇਖ ਨਾ, ਤੇਰਾ ਤਾਂ ਸਾਰਾ ਜੀਵਨ ਝੂਠੇ ਰਸਾਂ ਕਸਾਂ ਵਿੱਚ ਗਲਤਾਨ ਹੋ ਗਿਆ। ਤਾਂ ਕਰਕੇ ਭਗਤ ਨਾਮਦੇਵ ਜੀ ਕੀ ਕਹਿੰਦੇ, ਕਹਿੰਦੇ ਹੇ ਰਸਨਾ ਵੀ ਤੇਰੇ ਮੈਂ 100 ਟੁਕੜੇ ਕਰਦੇ ਹਾਂ ਜੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦੀ। ਜਾਮਨ ਉਚਰਸ ਸ੍ਰੀ ਗੋਬਿੰਦ, ਜੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦੀ ਮੈਂ ਤੇਰੇ 1000 ਟੁਕੜੇ ਕਰਦੇ ਹਾਂ। ਇਹੀ ਗੱਲ ਗੁਰੂ ਅਮਰਦਾਸ ਮਹਾਰਾਜ ਨੇ ਕਹੀ ਹੈ, ਇਹ ਰਸਨਾ ਤੂੰ ਅਣਰਸ ਰਾਜ ਰਹੀ ਤੇਰੀ ਪਿਆਸ ਨਾ ਜਾਏ। ਇੱਥੇ ਮਹਾਰਾਜ ਸਮਝਾ ਰਹੇ ਨੇ, ਹੇ ਜਿਹਬੇ ਹੇ ਰਸਗੇ ਮਦਰ ਪ੍ਰੇਮ ਤੋਏ ਅੰਗ, ਹੇ ਜਿਹਬਾ ਤੂੰ ਝੂਠੇ ਰਸਾਂ ਕਸਾਂ ਵਿੱਚ ਗਲਤਾਨ ਹੋ ਗਈ, ਕਦੇ ਮਿੱਠੇ ਪਦਾਰਥ, ਕਦੇ ਚੁਰਚਰੇ, ਕਦੇ ਨਮਕੀਨ, ਕਦੇ ਕੁਸ਼ੈਲੇ ਇਤਾਦਕ। ਅਤੇ ਜਿਹੜੇ ਮਿੱਠੇ ਮਿੱਠੇ ਪਦਾਰਥ ਨੇ ਤੈਨੂੰ ਬੜੇ ਚੰਗੇ ਲੱਗਦੇ ਨੇ, ਸੱਤ ਖਤੰ ਪਰਮ ਬਾਧੰ, ਕਹਿੰਦੇ ਸੱਚ ਵਾਲੇ ਪਾਸੇ ਤੋਂ ਮਨ ਨੂੰ ਤੇਰੀ ਹੱਤਿਆ ਹੋ ਚੁੱਕੀ ਹੈ। ਕਦੇ ਰਸਨਾ ਨੂੰ ਵਾਹਿਗੁਰੂ ਕਹਿਣਾ ਪੈ ਜੇ ਨਾ, ਰਸਨਾ ਬੋਲਦੀ ਹੋ ਨਹੀਂ, ਅਤੇ ਝੂਠ ਬੋਲਣਾ ਪੈ ਜੇ, ਨਿੰਦਿਆ ਕਰਨੀ ਪੈ ਜੇ, ਚਾਹੇ 2 ਘੰਟੇ ਬੁਲਾ ਲਓ, ਬੰਦਾ ਰੁਕਦਾ ਹੀ ਨਹੀਂ। ਇੰਨਾ ਪਤਾ ਨਹੀਂ ਮਟੀਰੀਅਲ ਬੰਦਾ ਕਿੱਥੋਂ ਲੈ ਕੇ ਆਉਂਦਾ। ਇੱਕੋ ਰਸ, ਇੱਕੋ ਜ਼ਬਾਨ, ਇੱਕੋ ਰੱਟ ਰਵਾਨਗੀ ਦੇ ਨਾਲ ਬੰਦਾ ਨਿੰਦਿਆ ਝੁਗੜੀ ਕਰਦਾ, ਪਰ ਕਦੇ ਵਾਹਿਗੁਰੂ ਕਹਿਣਾ ਪੈ ਜੇ, ਰਸ ਨਾਲ ਬੋਲਦੀ ਨਹੀਂ। ਸੱਤ ਹੱਤੰ, ਕਹਿੰਦੇ ਸੱਚ ਵਾਲੇ ਪਾਸਿਓਂ ਮਾਨੋ ਤੇਰੀ ਹੱਤਿਆ ਹੋ ਗਈ, ਤੂੰ ਮਰ ਗਈ ਹੈ। ਪਰਮ ਬਾਦੰ, ਅਤੇ ਜਿਹੜੀ ਜੇਬਾ ਨਾ, ਇਹੀ ਵੱਡੇ ਵੱਡੇ ਝਗੜਿਆਂ ਦਾ ਕਾਰਨ ਹੈ। ਮਹਾਭਾਰਤ ਕਿਉਂ ਹੋਈ ਸੀ ਕਦੇ ਸੋਚਿਆ? ਮਹਾਭਾਰਤ, ਮਹਾਭਾਰਤ ਦੇ ਪਿੱਛੇ ਜੀਵ ਸੀ, ਇੱਕ ਜੀਵ ਕਿਹਦੀ? ਦਰੋਪਦੀ ਦੀ। ਆਹੀ ਕਿਹਾ ਸੀ ਨਾ, ਅੰਨਿਆਂ ਦੇ ਘਰ ਅੰਨੇ ਜੰਮੇ। ਬਸ ਇੱਥੋਂ ਦੁਰਯੋਧਨ ਨੇ ਇਹ ਗੱਲ ਮਨ 'ਚ ਬਿਠਾ ਲਈ ਕਿ ਜਿੰਨੀ ਦੇਰ ਤੱਕ ਤੈਨੂੰ ਸਬਕ ਨਹੀਂ ਸਿਖਾਉਂਦਾ ਤਾਂ ਮੈਂ ਤੁਹਾਡਾ ਖਹਿੜਾ ਨਹੀਂ ਛੱਡਣਾ। ਅਤੇ ਹੋਇਆ ਕੀ ਫਿਰ? ਇੱਕ ਬਚਨ ਨੇ, ਇੱਕ ਬਚਨ ਨੇ ਐਡੀ ਵੱਡੀ ਜੰਗ ਕਰਾਈ ਕੁਰਸ਼ੇਤਰ ਦੀ ਧਰਤੀ 'ਤੇ। 18 ਖੂਨੀ ਫੌਜ ਉਹਦੇ ਵਿੱਚ ਖਤਮ ਹੋਈ ਸੀ। ਵੱਡੇ ਵੱਡੇ ਫਿਲਾਸਫਰ, ਵੱਡੇ ਵੱਡੇ ਵਿਦਵਾਨ, ਵੱਡੇ ਵੱਡੇ ਯੋਧੇ, ਵੱਡੇ ਵੱਡੇ ਸੂਰਮੇ ਉਹਦੇ ਵਿੱਚ ਦਗਦ ਹੋ ਗਏ ਸੀ, ਖਤਮ ਹੋ ਗਏ ਸੀ। ਔਰ ਇਹ ਇੱਕ ਕਾਰਨ ਸੀ ਹਿੰਦੁਸਤਾਨ ਦੀ ਗੁਲਾਮੀ ਦਾ। ਕਿਉਂ? ਕਿਉਂਕਿ ਜਦੋਂ ਸੂਰਮੇ ਨਹੀਂ ਰਹੇ, ਬਾਹਰ ਲਿਆਏ ਤਾਂ ਉਹਨਾਂ ਦਾ ਜ਼ੋਰ ਚੜ੍ਹਿਆ, ਉਹ ਆ ਕੇ ਇੱਥੇ ਕਾਬਜ਼ ਹੋ ਗਏ। ਇਤਿਹਾਸ ਪੜ੍ਹੋ, ਤੁਹਾਨੂੰ ਪਰਤਾਂ ਖੁੱਲ੍ਹਦੀਆਂ ਨੇ। ਹੁਣ ਐਡੀ ਵੱਡੀ ਜੰਗ ਪਿੱਛੇ ਇੱਕ ਵਾਕ ਹੈ, ਉਹ ਵਾਕ ਕੀ ਸੀ? ਅੰਨਿਆਂ ਦੇ ਘਰ ਅੰਨੇ ਜੰਮੇ। ਕਹਿੰਦੇ ਕਿ ਜਿਹੜਾ ਧ੍ਰਿਤਰਾਸ਼ਟਰ ਸੀ ਨਾ, ਇਹ ਕੌਰਵਾਂ ਦਾ ਪਿਤਾ, ਉਹ ਵਿਚਾਰਾ ਅੱਖਾਂ ਤੋਂ ਮਨਾਖਾ ਸੀ, ਦਿਖਾਈ ਨਹੀਂ ਸੀ ਦਿੰਦਾ। ਅਤੇ ਜਦੋਂ ਇਹਨਾਂ ਨੇ ਆਪਣਾ ਮਹਿਲ ਬਣਾਇਆ ਦਿੱਲੀ ਦੀ ਧਰਤੀ 'ਤੇ ਹਸਤਨਾਪੁਰ, ਤਾਂ ਕੌਰਵ ਆਏ। ਦ੍ਰੌਪਦੀ ਦੇ ਹੱਥ ਵਿੱਚ ਸਕਿੱਲ ਸੀ, ਕਲਾ ਸੀ, ਕਿ ਉਹ ਰੰਗ ਬਖੇਰਦੀ ਸੀ। ਜਿੱਥੇ ਲੱਗਦਾ ਸੀ ਵੀ ਇੱਥੇ ਪਾਣੀ ਹੈ, ਉੱਥੇ ਦਰਅਸਲ ਜਗ੍ਹਾ ਹੁੰਦੀ ਸੀ, ਧਰਤੀ ਮਿੱਟੀ ਹੁੰਦੀ ਸੀ, ਰਸਤਾ ਹੁੰਦਾ ਸੀ। ਜਿੱਥੇ ਲੱਗਦਾ ਸੀ ਵੀ ਇੱਥੇ ਦਰਵਾਜ਼ਾ, ਉੱਥੇ ਕੰਧ ਹੁੰਦੀ ਸੀ, ਜਿੱਥੇ ਕੰਧ ਸੀ ਉੱਥੇ ਦਰਵਾਜ਼ਾ ਸੀ, ਇਸ ਤਰ੍ਹਾਂ ਦੇ ਰੰਗ ਬਖੇਰਦੀ ਸੀ। ਉਹ ਉੱਪਰ ਬੈਠੀ ਹੈ ਮਮਟੀ 'ਤੇ, ਅਤੇ ਜਦੋਂ ਆਇਆ ਦੁਰਯੋਧਨ, ਉਹਨੇ ਮੰਨਿਆ ਕਿ ਇੱਥੇ ਰਸਤਾ ਬਣਿਆ ਹੋਇਆ, ਅਤੇ ਜਦੋਂ ਪੈਰ ਰੱਖਿਆ ਪਾਣੀ 'ਚ ਵੜ ਗਿਆ। ਉੱਪਰ ਬੈਠੀ ਤਾੜੀ ਮਾਰ ਕੇ ਹੱਸੀ, ਅਤੇ ਉਹਨੇ ਫਿਰ ਇਹ ਗੱਲ ਕਹੀ ਸੀ, ਅੰਨਿਆਂ ਦੇ ਘਰ ਅੰਨੇ ਜਾਂਦੇ। ਇੱਕ ਵਾਕ ਨੇ ਨਾ
18 ਖੂਨੀ ਫੌਜ ਮਰਾਈ ਸੀ। ਇਹ ਜਿਹੜੇ ਕਿੱਸੇ ਨੇ, ਇਤਿਹਾਸ ਨੇ, ਇਹ ਮਨੋਰੰਜਨ ਵਾਸਤੇ ਥੋੜ੍ਹਾ ਹੁੰਦੇ ਆ, ਇਹ ਸਮਝਣ ਵਾਸਤੇ ਹੁੰਦੇ ਆ। ਆਹ ਜਿਹੜੀ ਜੀਵ ਹੈ ਨਾ ਸਾਡੀ, ਸਭ ਤੋਂ ਕੋਮਲ ਹਿਰਦ ਹੈ। ਇਹ ਮੈਡੀਕਲ ਸਾਇੰਸ ਦਾ ਕਥਨ ਹੈ, ਕਹਿੰਦੇ ਜੀਵ 'ਤੇ ਸੱਟ ਵੱਜ ਜੇ ਨਾ ਸਭ ਤੋਂ ਜਲਦੀ ਠੀਕ ਹੁੰਦੀ ਹੈ ਜੀਵ। ਕਈ ਵਾਰੀ ਹੁੰਦਾ ਨਾ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ, ਦੰਦਾਂ ਦੇ ਵਿੱਚ ਜੀਭ ਆ ਜਾਂਦੀ ਹੈ। ਅੱਜ ਤੱਕ ਕਿਸੇ ਨੇ ਜੀਭ 'ਤੇ ਦਵਾਈ ਲਾਈ ਹੈ? ਨਹੀਂ, ਆਪਣੇ ਆਪ ਹੀ ਠੀਕ ਹੋ ਜਾਂਦੀ ਹੈ। ਸਭ ਤੋਂ ਜਲਦੀ ਜੀਭ ਦੀ ਸੱਟ, ਜੀਭ ਦਾ ਜ਼ਖਮ ਠੀਕ ਹੁੰਦਾ। ਪਰ ਮਾਫ਼ ਕਰਿਓ, ਜੀਭ ਕੌੜੇ ਸ਼ਬਦ ਬੋਲ ਕੇ, ਉੱਚੇ ਸ਼ਬਦ ਬੋਲ ਕੇ ਜੋ ਦੂਜੇ ਬੰਦੇ ਨੂੰ ਜ਼ਖਮ ਦਿੰਦੀ ਹੈ ਨਾ, ਸਾਰੀ ਉਮਰ ਠੀਕ ਨਹੀਂ ਹੁੰਦਾ। ਤਾਂ ਹੀ ਕਿਹਾ, ਕਹਿੰਦੇ ਸ਼ਸਤਰਾਂ ਦਾ, ਹਥਿਆਰਾਂ ਦਾ ਫੱਟ ਠੀਕ ਹੋ ਜਾਂਦਾ, ਪਰ ਜਿਹੜਾ ਜੀਵ ਦਾ ਫੱਟ ਹੁੰਦਾ ਨਾ, ਇਹ ਕਦੇ ਠੀਕ ਨਹੀਂ ਹੁੰਦਾ। ਇਹ ਵੀ ਸਿਆਣਿਆਂ ਦਾ ਕਥਨ ਹੈ, ਜੀਵ 'ਚ ਹੱਡੀ ਨਹੀਂ ਹੁੰਦੀ, ਪਰ ਜੇ ਬੰਦੇ ਨੂੰ ਜੀਵ ਨਾਲ ਸ਼ਬਦ ਬੋਲਣੇ ਨਾ ਆਉਂਦੇ ਹੋਣ, ਉਹ ਬੰਦੇ ਦੀਆਂ ਹੱਡੀਆਂ ਤੜਾ ਜ਼ਰੂਰ ਦਿੰਦੀ ਹੈ। ਅਤੇ ਜੇ ਇਹ ਕੋਮਲ ਇੰਦਰ ਹੈ ਤਾਂ ਇਹਦੇ ਨਾਲ ਕੋਮਲ ਬਾਣੀ ਬੋਲੀਏ। ਜੇ ਜੀਵ ਨਾਲ ਬਾਣੀ ਪੜ੍ਹਨੀ ਹੈ ਤਾਂ ਜੀਵ ਨਾਲ ਫਿਰ ਨਿੰਦਿਆ ਨਾ ਕਰੀਏ, ਜੀਵ ਨਾਲ ਝੂਠ ਨਾ ਬੋਲੀਏ। ਕਿਉਂਕਿ ਜਿਸ ਜਗ੍ਹਾ 'ਤੇ ਰੱਬ ਦਾ ਆਸਣ ਲਵਾਉਣਾ, ਜਪਜੀ ਸਾਹਿਬ ਦਾ ਆਸਣ ਲਵਾਉਣਾ, ਸੁਖਮਨੀ ਸਾਹਿਬ ਜੀ ਦਾ ਆਸਣ ਲਵਾਉਣਾ, ਉਹ ਜਗ੍ਹਾ ਤਾਂ ਸਾਫ਼ ਕਰ ਲਈਏ ਨਾ, ਬੰਦਾ ਸੋਚੇ ਕਦੇ। ਤਾਂ ਹੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਨਾ, ਤੀਰਥ ਵਰਤ ਅਰਦਾਨ ਕਰ, ਮਨ ਮੈਂ ਤਰੈ ਗੁਮਾਨ, ਨਾਨਕ ਨੇਹ ਫਲ ਜਾਤ ਤੇਹ ਜਿਉਂ ਕੁੰਚਰ ਇਸ਼ਨਾਨ। ਬੰਦਾ ਧਰਮ ਦੇ ਕਰਮ ਤਾਂ ਬਹੁਤ ਕਰਦਾ, ਪਰ ਹਾਥੀ ਵਾਲਾ ਸੁਭਾਅ ਹੈ, ਕਿਉਂਕਿ ਹਾਥੀ ਦੀ ਸੁੰਡ ਇੱਕੋ ਹੀ ਹੈ। ਹਾਥੀ ਜਦੋਂ ਨਹਾਉਣ ਜਾਂਦਾ ਨਾ, ਉਹੀ ਸੁੰਡ ਨਾਲ ਪਾਣੀ ਪਾਉਂਦਾ ਤਨ 'ਤੇ, ਅਤੇ ਜਦੋਂ ਬਾਹਰ ਨਿਕਲਦਾ ਜੀ, ਉਸੇ ਸੁੰਡ ਨਾਲ ਰੇਤਾ ਪਾਉਂਦਾ। ਇਹ ਉਪਦੇਸ਼ ਹਾਥੀ ਨੂੰ ਥੋੜ੍ਹਾ ਦਿੱਤਾ, ਸਾਡੇ ਵਰਗੇ ਜੀਵਾਂ ਨੂੰ ਦਿੱਤਾ। ਜਿਹੜੀ ਜੀਵ ਨਾਲ ਨਿੰਦਿਆ ਕਰਦੇ ਹਾਂ, ਉਸੇ ਜੀਵ ਨਾਲ ਬਾਣੀ ਪੜ੍ਹਦੇ ਹਾਂ, ਜਿਹਦੇ ਨਾਲ ਬਾਣੀ ਪੜ੍ਹਦੇ ਹਾਂ ਉਹਦੇ ਨਾਲ ਹੀ ਫਿਰ ਝੂਠ ਬੋਲਦੇ ਹਾਂ। ਤਾਂ ਕਰਕੇ ਜੀਵਨ 'ਤੇ ਅਸਰ ਨਹੀਂ ਹੋ ਰਿਹਾ। ਅਤੇ ਪਾਤਸ਼ਾਹ ਸਮਝਾ ਰਹੇ ਨੇ, ਸੱਤ ਹਤੰ ਪਰਮਵਾਦੰ, ਕਹਿੰਦੇ ਵੱਡੇ ਵੱਡੇ ਝਗੜਿਆਂ ਦੀ ਇਹ ਕਾਰਨ ਹੈ। ਅਵਰਤ ਇੱਛਾ ਹੈ, ਸੁੱਧ ਅਸ਼ਰਨ ਹੈ। ਇਹ ਜਗ੍ਹਾ 'ਤੇ ਆ ਕੇ ਗੁਰੂ ਦੀ ਸੰਗਤ ਵਿੱਚ ਇਹਨੇ ਵਧੀਆ ਵਧੀਆ ਸ਼ਬਦ, ਵਧੀਆ ਵਧੀਆ ਬੋਲ ਰੱਬ ਦੇ ਪਿਆਰ ਦੇ ਉਚਾਰਨੇ ਸੀ। ਕਹਿੰਦੇ ਉਧਰੋਂ ਇਹ ਖਾਲੀ ਹੈ, ਇਹ ਉਚਾਰ ਨਹੀਂ ਸਕੀ। ਅਤੇ ਕਰਨਾ ਕੀ ਚਾਹੀਦਾ? ਗੋਬਿੰਦ ਦਾਮੋਦਰ ਮਾਧਵੇ, ਉਹ ਧਰਤੀ ਦਾ ਜਿਹੜਾ ਆਸਰਾ ਰੂਪ ਹੈ, ਜਿਹਨੇ ਆਪਣੇ ਆਪ ਨੂੰ ਪ੍ਰੇਮ ਦੀ ਰੱਸੀ ਨਾਲ ਬੰਨਿਆ ਹੋਇਆ ਹੈ, ਜਿਹੜਾ ਮਾਇਆ ਦਾ ਸਹਾਰਾ ਹੈ, ਕਾਲਪੁਰਖ ਪਰਮਾਤਮਾ, ਹੇ ਰਸਨਾ ਹੇ ਜੇਬਾ, ਤੂੰ ਉਹਦੇ ਗੁਣਾਂ ਨੂੰ ਗਾਉਣਾ ਕਰ। ਗਰਬੰਤ ਨਾਰੀ ਮਦੋਨ ਮਤੰ, ਫਿਰ ਅੱਗੇ ਉਹ ਜੀਵਾਂ ਦਾ ਕਥਨ ਹੈ ਕਿ ਜਿਹੜੇ ਹੰਕਾਰ ਵਿੱਚ ਮਸਤ ਨੇ। ਗਰਬੰਤ ਨਾਰੀ ਮਦੋਨ ਮਤੰ, ਅਤੇ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਨੇ, ਵਿਸ਼ੇ ਵਿਚਾਰਾਂ ਵਿੱਚ ਗਲਤਾਨ ਹੋ ਕੇ, ਕਾਮ ਦੇ ਵਿੱਚ ਗਲਤਾਨ ਹੋ ਕੇ, ਕਾਮ ਕ੍ਰੀੜਾ ਦੇ ਵਿੱਚ ਗਲਤਾਨ ਹੋ ਕੇ, ਜੋ ਆਪਣੇ ਆਪ ਨੂੰ ਭੁੱਲ ਚੁੱਕੇ ਨੇ। ਬਲਵੰਤ, ਜਿਹੜੇ ਆਪਣੇ ਆਪ ਨੂੰ ਬਲੀ ਸਮਝਦੇ ਨੇ, ਬਲ ਵਾਲੇ, ਤਾਕਤ ਵਾਲੇ, ਜ਼ੋਰ ਵਾਲੇ, ਬਲਾਤ ਕਾਰਨ ਹੈ ਅਤੇ ਦੂਜਿਆਂ ਦੇ ਨਾਲ ਧੱਕੇਸ਼ਾਹੀ ਕਰਦੇ ਨੇ। ਚਰਨ ਕਮਲ ਨਹਿ ਭਜੰਤ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਕਮਲਾਂ ਨੂੰ, ਭਾਵ ਕਿ ਉਹਦੇ ਨਾਮ ਨੂੰ,
ਕਦੇ ਵੀ ਭਜਨ ਨਹੀਂ ਕਰਦੇ, ਉਹਨੂੰ ਜਪਦੇ ਨਹੀਂ, ਧਿਆਉਂਦੇ ਨਹੀਂ। ਤ੍ਰਿਣ ਸਮਾਨ ਤ੍ਰਿਗ ਜਨ ਮਨ ਹੈ। ਪਾਤਸ਼ਾਹ ਕੀ ਕਹਿੰਦੇ, ਕਹਿੰਦੇ ਭਾਈ ਉਹ ਘਾਹ ਦੇ ਤਿਣਕੇ ਦੀ ਨਿਆਈ ਨੇ, ਭਾਵੇਂ ਆਪਣੇ ਆਪ ਨੂੰ ਵੱਡੇ ਸਮਝਦੇ ਹੋਣ, ਜਿੰਨਾ ਮਰਜ਼ੀ ਪਦਾਰਥ ਹੋਵੇ ਉਹਨਾਂ ਕੋਲ ਦੁਨੀਆਂ ਦਾ, ਪਰ ਜੇ ਤੁਸੀਂ ਮੇਰੇ ਤੋਂ ਪੁੱਛੋ, ਉਹ ਤਾਂ ਤ੍ਰਿਣ ਸਮਾਨ ਘਾਹ ਦੇ ਤਿਣਕੇ ਦੀ ਨਿਆਈ ਨੇ, ਤ੍ਰਿਗ ਜਨ ਮਨ ਹੈ। ਉਹਨਾਂ ਦਾ ਜਿਹੜਾ ਜਨਮ ਹੈ ਨਾ, ਉਹ ਤਿਰਕਾਰ ਹੈ, ਲਾਣਤ ਦੇ ਯੋਗ ਹੈ। ਹੇ ਪਪੀਲ ਕਾ ਗ੍ਰਸਟੇ, ਕੀ ਕਹਿੰਦੇ, ਹੇ ਕੀੜੀ, ਜਿਹੜੀ ਨਿੱਕੀ ਜਿਹੀ ਕੀੜੀ ਹੁੰਦੀ ਹੈ, ਕਹਿੰਦੇ ਜੇ ਤੇਰੇ ਕੋਲ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ ਨਾ, ਤੂੰ ਇਸ ਤਰ੍ਹਾਂ ਦੇ ਲੋਕਾਂ ਤੋਂ ਬੰਦਿਆਂ ਤੋਂ ਵੱਡੀ ਹੈ। ਹੁਣ ਕੀੜੀ ਕੌਣ ਹੈ ਜੀ ਇੱਥੇ, ਜਿਹੜਾ ਨਿਮਰਤਾ ਵਾਲਾ ਰੱਬ ਦਾ ਪਿਆਰਾ ਹੈ, ਭਾਵੇਂ ਦੁਨੀਆਂ ਦੇ ਪਦਾਰਥ ਉਹਦੇ ਕੋਲ ਹੈ ਨਹੀਂ, ਮਹਿਲ ਮਾੜੀਆਂ ਉਹਦੇ ਕੋਲ ਹੈ ਨਹੀਂ, ਪਰ ਨਿਮਰਤਾ ਹੈ, ਰੱਬ ਦਾ ਪਿਆਰ ਹੈ, ਭਾਵ ਕਿ ਕੀੜੀ ਦੀ ਨਿਆਈ ਹੈ, ਉਹ ਇਸ ਤਰ੍ਹਾਂ ਦੇ ਲੋਕਾਂ ਤੋਂ ਵੱਡਾ ਹੈ। ਗੋਬਿੰਦ ਸਿਮਰਨ ਤੋਇੰਗ ਧਨੇ, ਤੋਇੰਗ ਤੇਰੇ ਕੋਲ ਅਕਾਲ ਪੁਰਖ ਪਰਮਾਤਮਾ ਦਾ ਜੇ ਸਿਮਰਨ ਹੈ, ਹੇ ਕੀੜੀ, ਹੇ ਨਿਮਰਤਾ ਵਾਲੇ ਮਨੁੱਖ, ਇਹੀ ਤੇਰਾ ਅਸਲੀ ਧਨ ਹੈ। ਨਾਨਕ ਅਨਕ ਬਾਰ ਨਮੋ ਨਮਹਿ, ਕਹਿੰਦੇ ਜਿਹਦੇ ਕੋਲ ਨਿਮਰਤਾ ਹੈ ਨਾ, ਤਾਂ ਨਾਨਕ ਜੀ ਕਥਨ ਕਰਦੇ ਨੇ, ਗੁਰੂ ਅਰਜਨ ਮਹਾਰਾਜ ਨਾਨਕ ਪਦ ਦੀ ਮੋਹਰ ਲਾ ਕੇ ਕਥਨ ਕਰਦੇ, ਕਹਿੰਦੇ ਵਾਰ ਵਾਰ ਤੇਰੇ ਚਰਨਾਂ ਵਿੱਚ ਨਮਸਕਾਰ ਹੈ ਜੇ ਤੇਰੇ ਕੋਲ ਨਿਮਰਤਾ ਹੈ। ਅਤੇ ਦੂਜੇ ਪਾਸੇ ਕੀ ਕਿਹਾ ਜੀ, ਹਰ ਜੀਉ ਅਹੰਕਾਰ ਨਾ ਭਾਵਈ ਬੇਦ ਕੂਕ ਸੁਣਾਵੈ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁੱਖ ਲਾਇਆ। ਜਿਹੜੇ ਅਹੰਕਾਰੀ ਨੇ ਉਹਨਾਂ ਵੱਲ ਰੱਬ ਕਦੇ ਮੂੰਹ ਨਹੀਂ ਕਰਦਾ, ਪਰ ਜਿਹਨਾਂ ਕੋਲ ਨਿਮਰਤਾ, ਮਰੇ ਕਹਿੰਦੇ ਨਾਨਕ ਅਨਕ ਵਾਰ ਨਮਹੋ ਨਮ ਹੈ। ਇੱਕ ਜਗ੍ਹਾ ਪਾਤਸ਼ਾਹ ਬਤਨ ਕਰਦੇ, ਕਹਿੰਦੇ ਸੌ ਮਨ ਹਸਤੀ ਘਿਓ ਗੁੜ ਖਾਵੈ, ਪੰਜ ਸੈ ਦਾਣਾ ਖਾਏ। ਇੱਕ ਹਾਥੀ ਹੈ, ਹਾਥੀ ਦੀ ਖੁਰਾਕ ਮਨਾਂ ਨੂੰ ਹੀ ਹੈ, ਪਰ ਉਹ ਖੁਰਾਕ ਖਾ ਕੇ ਹਾਥੀ ਕਰਦਾ ਕੀ ਹੈ, ਡੱਕੈ ਫੂਕੈ ਖੇ ਉਡਾਵੈ, ਐਨ ਆਪਣੇ ਆਪ ਨੂੰ ਜਦੋਂ ਉਹ ਰੱਜ ਗਿਆ ਡਕਾਰ ਮਾਰਦਾ, ਫਿਰ ਮਸਤ ਹੋ ਕੇ ਹਾਥੀ ਵੱਡੇ ਵੱਡੇ ਦਰੱਖਤਾਂ ਨੂੰ ਥੱਲਦਾ, ਕਈ ਵਾਰੀ ਤਾਂ ਜਾ ਕੇ ਪਹਾੜਾਂ ਵਿੱਚ ਵੀ ਟੱਕਰ ਮਾਰਦਾ। ਬੜੇ ਹਾਥੀ ਵੇਖਿਆ ਗੱਡੀਆਂ ਥੱਲਦੇ, ਗੱਡੇ ਥੱਲਦੇ, ਇੱਕ ਤਾਂ ਉਹ ਆ। ਇੱਕ ਪਾਸੇ ਕਹਿੰਦੇ ਅੱਧ ਗੁਲਾ ਚਿੜੀ ਕਾ ਚੁਗਨ, ਇੱਕ ਨਿੱਕੀ ਜਿਹੀ ਚਿੜੀ ਹੈ ਅਤੇ ਮੱਕੀ ਦਾ ਖੇਤ ਹੈ ਜੀ, ਉੱਥੇ ਆ ਗਈ। ਕੀ ਕੀਤਾ ਉਹਨੇ, ਉਹ ਛੱਲੀ ਦੇ ਉੱਪਰ ਬਹਿ ਗਈ ਨਿੱਕੀ ਜਿਹੀ ਚਿੜੀ, ਉਹਨੇ ਦੋ ਤਿੰਨ ਦਾਣੇ ਖਾਧੇ, ਫਿਰ ਕੀ ਕਰਦੀ ਆ ਉਹ ਐਨ ਉੱਪਰ ਨੂੰ ਚੜ੍ਹਦੀ ਹੈ, ਖਾ ਕੇ ਨਾ ਉੱਪਰ ਜਾ ਕੇ ਫੇਰ ਹੇਠਾਂ ਆਉਂਦੀ ਹੈ। ਅੱਧ ਗੋਲਾ ਚਿੜੀ ਕਾ ਚੁਗਣ, ਚਿੜੀ ਦੀ ਖੁਰਾਕ ਕਿੰਨੀ ਕੁ ਹੈ, ਥੋੜ੍ਹੀ ਜਿਹੀ ਹੈ। ਉਹਨੇ ਦੋ ਚਾਰ ਦਾਣੇ ਖਾਧੇ ਉਹ ਛੱਲੀ ਤੋਂ, ਗੈਨ ਕਰੈ ਵਿਲ ਲਾਏ ਖਸਮੈ ਭਾਵੈ ਉਹੀ ਚੰਗਾ ਜੇ ਕਰੈ ਖੁਦਾਏ ਖੁਦਾਏ। ਕਹਿੰਦੇ ਇੱਕ ਪਾਸੇ ਹਾਥੀ ਹੈ, ਇੱਕ ਪਾਸੇ ਚਿੜੀ ਹੈ, ਜਿਹੜਾ ਥੋੜ੍ਹਾ ਜਿਹਾ ਖਾਂਦੀ ਹੈ ਪਰ ਰੱਬ ਦਾ ਨਾਮ ਤਾਂ ਜਪਦੀ ਹੈ ਨਾ, ਉਹਦੇ ਪਾਣੀ 'ਚ ਹੈ। ਕਦੇ ਵੀ ਉਹ ਕਿਸੇ ਨਾਲ ਧੱਕਾ ਨਹੀਂ ਕਰਦੀ, ਕਦੇ ਵੀ ਹੰਕਾਰ ਵਿੱਚ ਆ ਕੇ ਟੱਕਰਾਂ ਨਹੀਂ ਮਾਰਦੀ। ਪਾਤਸ਼ਾਹ ਕਹਿੰਦੇ ਹਾਥੀ ਨਾਲੋਂ ਕੀੜੀ ਚੰਗੀ ਹੈ। ਇੱਕ ਕਬੀਰ ਸਾਹਿਬ ਜੀ ਦਾ ਵਚਨ ਹੈ, ਕੀ ਕਹਿੰਦੇ, ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਸਤੀ ਚੁਣਿਓ ਨਾ ਜਾਈ, ਕਹੇ ਕਬੀਰ ਗੁਲ ਗੁਰ ਭਲੀ ਬੁਝਾਈ, ਚੀਟੀ ਹੋਏ ਕਹਿ ਖਾਏ। ਕਹਿੰਦੇ ਵੀ ਇੱਕ
ਖੰਡ ਦਾ ਥਾਲ ਸੀ ਰੇਤ ਵਿੱਚ ਖਿਲਰ ਗਿਆ। ਉੱਥੇ ਹਾਥੀ ਨੂੰ ਲਿਆਂਦਾ, ਉੱਥੇ ਕੀੜੀ ਨੂੰ ਲਿਆਂਦਾ, ਅਤੇ ਹੁਣ ਹਾਥੀ ਦੀ ਸੁੰਡ ਉਹ ਰੇਤੇ ਵਿੱਚੋਂ ਖੰਡ ਦੇ ਕਿਣਕਿਆਂ ਨੂੰ ਚੁਗ ਨਹੀਂ ਸਕਦੀ। ਕੌਣ ਚੁਗੂ ਜੀ? ਜਿਹੜੀ ਕੀੜੀ ਹੈ। ਕੀੜੀ ਹਰ ਹੈ ਖਾਂਡ, ਰੇਤ ਮੈਂ ਬਿਖਰੀ, ਹਸਤੀ ਚੁਣੀ ਨਾ ਜਾਈ, ਕਹਿ ਕਬੀਰ ਗੁਰ ਭਲੀ ਵਜਾਈ, ਚੀਟੀ ਹੋਏ ਚੁਣਖਾ। ਇੱਕ ਕੀੜੀ ਹੈ, ਉਹ ਉਹਦੇ ਵਿੱਚੋਂ ਦਾਣੇ ਚੁਗ ਸਕਦੀ ਹੈ, ਅਤੇ ਰੱਬ ਦਾ ਜਿਹੜਾ ਨਾਮ ਹੈ ਨਾ, ਕਿੱਥੇ ਹੈ ਜੀ? ਉਹ ਸੰਸਾਰ ਵਿੱਚ ਆ, ਸਾਡੇ ਸਰੀਰ 'ਚ। ਮਿੱਟੀ ਆ ਨਾ ਸਰੀਰ, ਇਹਦੇ ਅੰਦਰ ਹੀ ਨਾਮ ਹੈ। ਨੌਨਿੰਦ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾ। ਹਾਥੀ ਬਣ ਕੇ ਚੁਗਣਾ ਚਾਹੋਗੇ, ਨਾਮ ਦੀ ਪ੍ਰਾਪਤੀ ਨਹੀਂ ਹੋਊਗੀ, ਇਹ ਤਾਂ ਕੀੜੀ ਬਣ ਕੇ ਪ੍ਰਾਪਤੀ ਹੋ ਸਕਦੀ ਹੈ। ਭਾਵ ਕਿ ਨਿਮਰਤਾ ਵਿੱਚ ਜੇ ਆਵਾਂਗੇ, ਉਹਦੀ ਪ੍ਰਾਪਤੀ ਹੈ। ਤਿੰਨ ਚੀਜ਼ਾਂ ਨੇ ਇਕੱਠੀਆਂ ਰਹਿੰਦੀਆਂ ਨੇ, ਪਹਿਲਾਂ ਆਊਗੀ ਨਿਮਰਤਾ, ਫਿਰ ਆਊਗਾ ਨਾਮ, ਫਿਰ ਆਊਗਾ ਨਾਨਕ। ਇਹ ਤਿੰਨ ਨੰਨੇ ਇਕੱਠੇ ਨੇ। ਜਿੱਥੇ ਨਿਮਰਤਾ ਨਹੀਂ ਉੱਥੇ ਨਾਮ ਨਹੀਂ, ਜਿੱਥੇ ਨਾਮ ਨਹੀਂ ਉੱਥੇ ਨਾਨਕ ਨਹੀਂ। ਤਾਂ ਹੀ ਕਿਹਾ ਨਾ, ਹਉ ਤਿਸ ਕੋਲ ਕਮਾਇਆ, ਗੁਰਮੁਖ ਹਿਰਦੈ ਗਰੀਬੀ ਆਵੈ। ਗੁਰਮੁਖ ਹਿਰਦੈ ਗਰੀਬੀ ਆਵੈ। ਪਹਿਲਾਂ ਨਿਮਰਤਾ, ਨਿਮਰਤਾ ਵਾਲੀ ਜਗ੍ਹਾ 'ਤੇ ਨਾਮ, ਜਿੱਥੇ ਦੋਏ ਆ ਗਏ ਉੱਥੇ ਫਿਰ ਗੁਰੂ ਆ ਜਾਂਦਾ। ਜਿੱਥੇ ਨਿਮਰਤਾ ਨਹੀਂ ਜਿੱਥੇ ਨਾਮ ਨਹੀਂ। ਮਹਾਰਾਜ ਜੀ ਨੇ ਐਨ ਸਾਫ਼ ਕਹਿ ਦਿੱਤਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨਕੈ ਸੰਗ ਸਾਥ, ਵੱਡਿਆਂ ਸਿਉਂ ਕਿਆ ਰੀਸ, ਜਿੱਥੇ ਨੀਚ ਸਮਾਨੀਅਨ ਤਿੱਥੇ ਨਾਦਰ ਤੇਰੀ ਬਖਸੀਸ। ਜਿੱਥੇ ਨੀਵੇਂ ਨੇ, ਭਾਵ ਕਿ ਨਿਮਰਤਾ ਵਾਲੇ ਨੇ, ਉੱਥੇ ਉਹਦੀ ਨਜ਼ਰ ਹੈ, ਉੱਥੇ ਗੁਰੂ ਨਾਨਕ ਦਾ ਸਾਥ ਹੈ। ਪਰ ਜਿੱਥੇ ਹੰਕਾਰੀ ਨੇ, ਉੱਥੇ ਗੁਰੂ ਨਾਨਕ ਪਾਤਸ਼ਾਹ ਨਹੀਂ ਹੁੰਦੇ। ਅਗਲਾ ਵਚਨ ਹੈ, ਤ੍ਰਿਣੰ ਤਾਂ ਮੇਰੰ। ਤ੍ਰਿਣ ਕਹਿੰਦੇ ਨੇ ਜੀ ਘਾਹ ਦੇ ਕਿਣਕੇ ਨੂੰ। ਮੇਰ ਕੀ ਹੈ? ਸੁਮੇਰ ਪਰਬਤ। ਜਿਹੜੇ ਘਾਹ ਦੀ ਤਿਣਕੇ ਦੀ ਤਰ੍ਹਾਂ ਨੇ ਨਾ, ਭਾਵ ਕਿ ਗਰੀਬ ਨੇ, ਉਹ ਸੁਮੇਰ ਪਰਬਤ ਬਣ ਜਾਂਦੇ ਨੇ। ਸੁਮੇਰ ਪਰਬਤ ਬਹੁਤ ਵੱਡਾ ਹੈ, ਕਿੰਨੇ ਕੁ ਪਦਾਰਥ ਆ ਕੇ ਡਿੱਗਦੇ ਨੇ, ਕੋਈ ਗਿਣਤੀ ਹੈ ਹੀ ਨਹੀਂ। ਤ੍ਰਿਣੰ ਤਾਂ ਮੇਰੰ, ਸਹਿਕੰ ਤਾਂ ਹਰੀਅੰ। ਜਿਹੜੇ ਸੁੱਕ ਗਏ ਅੰਦਰੋਂ, ਕੋਈ ਵੀ ਸ਼ੁਭ ਗੁਣ ਹੈ ਨਹੀਂ, ਨਾ ਸੱਤ, ਨਾ ਸੰਤੋਖ, ਨਾ ਦਇਆ, ਨਾ ਧਰਮੰ, ਉਹ ਹਰੇ ਭਰੇ ਹੋ ਜਾਂਦੇ ਨੇ। ਬੂਡੰ ਤਾਂ ਤਰੀਅੰ, ਜਿਹੜੇ ਸੰਸਾਰ ਸਮੁੰਦਰ ਵਿੱਚ ਡੁੱਬ ਰਹੇ ਨੇ, ਉਹ ਤਰ ਜਾਂਦੇ ਨੇ। ਊਨੰ ਤਾਂ ਭਰੀਅੰ, ਜਿਹੜੇ ਊਣੇ ਨੇ ਉਹ ਵੀ ਭਰ ਜਾਂਦੇ ਨੇ। ਅੰਧਕਾਰ ਕੋਟ ਸੂਰ ਉਜਾਰੰ, ਕਹਿੰਦੇ ਜਿਨ੍ਹਾਂ ਦੇ ਜੀਵਨ ਵਿੱਚ ਅਗਿਆਨਤਾ ਅੰਧਕਾਰ ਹੈ, ਉੱਥੇ ਗੁਰੂ ਦੇ ਗਿਆਨ ਰੂਪੀ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਂਦਾ। ਪਰ ਕਦੋਂ? ਇਹ ਸਾਰਾ ਕੁਝ ਕਦੋਂ ਮਿਲਦਾ? ਬਿਨਵੰਤ ਨਾਨਕ ਹਰ ਗੁਰ ਦਿਆਰੰ, ਕਹਿੰਦੇ ਜਦੋਂ ਉਹ ਅਕਾਲ ਪੁਰਖ ਪਰਮਾਤਮਾ ਕਿਰਪਾ ਕਰੇ, ਉਹਦੇ ਅੱਗੇ ਬੇਨਤੀ ਕਰਿਆ ਕਰੋ, ਅਤੇ ਜਦੋਂ ਗੁਰੂ ਦਿਆਲ ਹੋਵੇ ਤੁਹਾਡੇ 'ਤੇ, ਕਿਰਪਾਲੂ ਹੋਵੇ, ਬਖਸ਼ਿਸ਼ ਕਰੇ, ਤਾਂ ਫਿਰ ਸਾਰੀਆਂ ਬਖਸ਼ਿਸ਼ਾਂ ਮਿਲ ਜਾਂਦੀਆਂ ਨੇ ਜੋ ਉਪਰੋਕਤ ਕਹੀਆਂ ਨੇ। ਆਹ ਬੇਨਤੀ ਕਰਕੇ ਮੈਂ ਸਮਾਪਤੀ ਵੱਲ ਆਵਾਂ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਲਵੇ ਦੇ ਵਿੱਚ ਨੇ। 5 ਜਨਵਰੀ 1705 ਨੂੰ ਸੱਚੇ ਪਾਤਸ਼ਾਹ ਜੀ ਰਾਏਕੋਟ ਦੀ ਧਰਤੀ 'ਤੇ ਪਹੁੰਚੇ। ਰਾਏ ਕੱਲਾ ਨੂਰਾ ਮਾਹੀ ਬਹੁਤ ਵਾਰੀ ਆਪ ਜੀ ਨੇ ਇਹ ਸਤਿਪੁਰਸ਼ਾਂ ਦਾ, ਗੁਰੂ ਪਿਆਰਿਆਂ ਦਾ ਨਾਮ ਸੁਣਿਆ। ਤਾਂ ਉਹ ਵਕਤ
ਗੁਰੂ ਮਹਾਰਾਜ ਤੁਰੇ ਜਾ ਰਹੇ ਨੇ ਅਤੇ ਪੁਰਾਣਾ ਸਮਾਂ ਸੀ, ਲੋਕ ਮੱਝਾਂ ਨੂੰ ਲੈ ਕੇ ਗਾਵਾਂ ਨੂੰ ਲੈ ਕੇ ਚਰਾਂਦਾਂ 'ਤੇ ਜਾਇਆ ਕਰਦੇ ਸੀ। ਕਿਸੇ ਕੋਲ 20 ਗਾਵਾਂ, 30, 40, 50, ਉਹ ਸਮੇਂ ਇਸ ਤਰ੍ਹਾਂ ਦੇ ਸੀ। ਤਾਂ ਇੱਕ ਆਇਆ, ਉਹ ਆਪਣੀਆਂ ਮੱਝਾਂ ਨੂੰ ਲੈ ਕੇ ਜਾ ਰਿਹਾ। ਕਲਗੀਧਰ ਸੱਜੇ ਪਾਤਸ਼ਾਹ ਗੁਰਸਿੱਖਾਂ ਨੂੰ ਕਹਿਣ ਲੱਗੇ, ਕਹਿੰਦੇ ਅੱਜ ਮੇਰਾ ਚਿੱਤ ਕਰਦਾ ਹੈ ਮੈਂ ਦੁੱਧ ਛਕਾਂ, ਮਹਾਰਾਜ ਪ੍ਰਬੰਧ ਕਰ ਦਈਏ। ਪਾਤਸ਼ਾਹ ਕਹਿੰਦੇ ਨਹੀਂ, ਅੱਜ ਮੇਰਾ ਇਹ ਵੀ ਚਿੱਤ ਕਰਦਾ ਵੀ ਮੈਂ ਖੁਦ ਮੰਗਾਂ, ਮੈਂ ਖੁਦ ਮੰਗਾਂ। ਗੁਰੂ ਦਾ ਕੌਤਕ ਸੀ। ਸੱਜੇ ਪਾਤਸ਼ਾਹ ਜੀ ਨੇ ਉਸ ਪ੍ਰਾਣੀ ਨੂੰ ਰੋਕਿਆ, ਕਹਿੰਦੇ ਭਾਈ ਵੀ ਮੈਨੂੰ ਦੁੱਧ ਦੀ ਲੋੜ ਹੈ, ਤੂੰ ਦੁੱਧ ਛਕਾ ਸਕਦਾ ਮੈਨੂੰ? ਉਹਨੇ ਮਹਾਰਾਜ ਨੂੰ ਮਖੌਲ ਕੀਤਾ, ਝੂਠ ਬੋਲਿਆ। ਕੀ ਕਹਿੰਦਾ? ਕਹਿੰਦਾ ਮੇਰੀਆਂ ਮੱਝਾਂ ਦੁੱਧੋਂ ਭੱਜੀਆਂ ਹੋਈਆਂ ਨੇ, ਇਹ ਦੁੱਧ ਨਹੀਂ ਦਿੰਦੀਆਂ। ਚਲਾ ਗਿਆ। ਪਿੱਛੇ ਨੂਰਾ ਮਾਹੀ ਆ ਰਿਹਾ ਸੀ, ਉਹ ਵੀ ਮੱਝਾਂ ਨੂੰ ਲੈ ਕੇ ਜਾ ਰਿਹਾ ਸੀ। ਪਾਤਸ਼ਾਹ ਜੀ ਨੇ ਉਹਨੂੰ ਵੀ ਰੋਕ ਲਿਆ, ਕਹਿੰਦੇ ਪੁਰਖਾ ਵੀ ਮੈਨੂੰ ਦੁੱਧ ਦੀ ਲੋੜ ਹੈ, ਦੁੱਧ ਛਕਾ ਸਕਦਾ? ਆਹ ਝੋਟੀ ਹੈ। ਕੀ ਕਹਿੰਦਾ? ਕਹਿੰਦਾ ਹੇ ਰੱਬ ਦੇ ਫਕੀਰੋ, ਮੈਂ ਹੁਣੇ ਇਸ ਝੋਟੀ ਨੂੰ ਚੋ ਕੇ ਆਇਆ। ਮਹਾਰਾਜ ਕਹਿੰਦੇ ਆਹ, ਕਹਿੰਦਾ ਜੀ ਇਹ ਪਹਿਲੂਣ ਹੈ, ਇਹ ਦੁੱਧ ਦਿੰਦੀ ਨਹੀਂ। ਪਾਤਸ਼ਾਹ ਕਹਿੰਦੇ ਜੇ ਰੱਬ ਚਾਹੇ ਤਾਂ ਇਹ ਦੁੱਧ ਦੇ ਸਕਦੀ ਹੈ। ਨੂਰਾ ਮਾਹੀ ਬੋਲਿਆ, ਰੱਬ ਕੌਣ ਹੁੰਦਾ? ਕਹਿੰਦੇ ਰੱਬ ਉਹ ਹੁੰਦਾ ਜੋ ਕੁਝ ਬੰਦਾ ਸੋਚਦਾ ਵੀ ਨਹੀਂ, ਰੱਬ ਉਹ ਕੁਝ ਕਰ ਦਿੰਦਾ। ਉਹਨੂੰ ਰੱਬ ਕਹਿੰਦੇ ਨੇ, ਉਹਨੂੰ ਹੀ ਰੱਬ ਕਹਿੰਦੇ ਨੇ ਜੋ ਸਾਡੀ ਸੋਚ ਤੋਂ ਉੱਚਾ ਹੈ, ਸਾਡੀ ਸੋਚ ਵਿੱਚ ਆ ਹੀ ਨਹੀਂ ਸਕਦਾ, ਜਿਹਦਾ ਦਾਇਰਾ ਬੜਾ ਵਿਸ਼ਾਲ ਹੈ। ਨੂਰੇ ਮਾਹੀ ਨੂੰ ਗੱਲਾਂ ਅੰਦਰ ਬਹਿ ਗਈਆਂ, ਬਹੁਤ ਚੰਗੀਆਂ ਲੱਗੀਆਂ। ਕਹਿੰਦਾ ਜੀ ਜੇ ਰੱਬ ਇਹ ਕੁਝ ਕਰ ਸਕਦਾ ਪਰ ਤਾਂ ਤੁਹਾਡੀ ਰਜਾ। ਨੂਰਾ ਮਾਹੀ ਫਿਰ ਬੋਲਿਆ, ਕਹਿੰਦਾ ਚਲੋ ਜੇ ਇਹ ਪਹਿਲੋਂ ਝੋਟੀ ਦੁੱਧ ਦੇ ਸਕਦੀ ਹੈ ਰੱਬ ਦੀ ਕਿਰਪਾ ਨਾਲ, ਕਹਿੰਦਾ ਦੂਜੀ ਮਜਬੂਰੀ ਇਹ ਹੈ ਵੀ ਮੇਰੇ ਕੋਲ ਭਾਂਡਾ ਨਹੀਂ। ਮਾਰੇ ਕਹਿੰਦੇ ਭਾਂਡਾ ਮੇਰੇ ਕੋਲ ਹੈਗਾ। ਸੱਜੇ ਪਾਤਸ਼ਾਹ ਜੀ ਨੇ ਉਹ ਜਿਹੜੀ ਸਰਾਹੀ ਸੀ ਨਾ, ਗੰਗਾ ਸਾਗਰ ਜੀ ਨੂੰ ਬੋਲ ਰਿਹਾ, ਉਹ ਮਹਾਰਾਜ ਨੇ ਦੇ ਤਾ ਉਹਨੂੰ। ਅਤੇ ਜਦੋਂ ਨੂਰੇ ਨੇ ਫੜਿਆ, ਨੂਰਾ ਵੇਖਣ ਲੱਗ ਗਿਆ, ਕਿਉਂ? ਕਿਉਂਕਿ 150 ਸਰਾਖ ਸੀ ਉਹ ਭਾਂਡੇ 'ਚ। ਕਹਿੰਦਾ ਮਹਾਰਾਜ ਜੇ ਝੋਟੀ ਨੇ ਦੁੱਧ ਦੇ ਤਾ ਇਹ 'ਚ ਟਿਕਣਾ ਨਹੀਂ। ਮਹਾਰਾਜ ਕਹਿੰਦੇ ਰੱਬ ਦੀ ਕਿਰਪਾ ਨਾਲ ਝੋਟੀ ਦੁੱਧ ਵੀ ਦਊਗੀ ਅਤੇ ਰੱਬ ਦੀ ਕਿਰਪਾ ਨਾਲ ਦੁੱਧ ਟਿਕੂਗਾ ਵੀ। ਅਤੇ ਨੂਰਾ ਮਾਹੀ ਗੁਰੂ ਦੇ ਭਰੋਸੇ 'ਤੇ ਆ ਗਿਆ ਅਤੇ ਉਹਨੇ ਥਾਪੀ ਦੇ ਕੇ, ਜਦੋਂ ਪਹਿਲੂਣ ਝੋਟੀ ਦੇ ਹੇਠਾਂ ਬੈਠਿਆ ਨਾ, ਉਹ ਗੰਗਾ ਸਾਗਰ ਦੇ ਵਿੱਚ ਉਹਨੇ ਦੁੱਧ ਛੋਇਆ, ਬੜਾ ਖੁਸ਼ ਹੋਇਆ। ਫਿਰ ਉਹਨੇ ਇੱਕ ਅੰਦਰਲਾ ਸਵਾਲ ਕੀਤਾ, ਬਾਹਰਲਾ ਨਹੀਂ ਆਇਆ, ਅੰਦਰਲਾ ਸੀ। ਉਹ ਸਵਾਲ ਇਹ ਸੀ, ਕਹਿੰਦਾ ਪਾਤਸ਼ਾਹ ਇੰਨੇ ਸੁਰਾਖ ਨੇ ਇਸ ਸੁਰਾਹੀ ਵਿੱਚ, ਗੰਗਾ ਸਾਗਰ ਵਿੱਚ, ਇਹ 'ਚ ਦੁੱਧ ਟਿਕ ਕੇ ਨਹੀਂ ਗਿਆ? ਮਹਾਰਾਜ ਨੇ ਜਿਹੜਾ ਫਿਰ ਵਚਨ ਕੀਤਾ ਨਾ, ਉਹ ਸਾਂਭਣ ਵਾਲਾ ਹੈ। ਕਹਿੰਦੇ ਨੂਰਿਆ, ਬੰਦੇ ਦੇ ਜੀਵਨ 'ਚ ਜਿੰਨੇ ਮਰਜ਼ੀ ਔਗਣਾਂ ਦੇ ਸੁਰਾਖ ਹੋਣ, ਜਿੰਨੇ ਮਰਜ਼ੀ ਔਗਣਾਂ ਦੇ ਸੁਰਾਖ ਹੋਣ, ਪਰ ਜੇ ਗੁਰੂ ਦੇ ਭਰੋਸੇ 'ਤੇ ਆ ਜਾਏ ਨਾ, ਗੁਰੂ 'ਤੇ ਵਿਸ਼ਵਾਸ ਲੈ ਆਵੇ, ਉਹ ਔਗਣਾਂ ਭਰੀ ਜ਼ਿੰਦਗੀ ਵੀ ਗੁਰੂ ਨੂੰ ਪ੍ਰਵਾਨ ਹੋ ਜਾਂਦੀ ਹੈ। ਪਰ ਜੇ ਬੰਦਾ ਆਪਣੇ ਪਾਪਾਂ ਤੋਂ ਤੌਬਾ ਕਰ ਲਏ, ਪਛਤਾਵਾ ਕਰ ਲਏ, ਆ ਕੇ ਗੁਰੂ ਨੂੰ ਕਹਿ ਦੇਵੇ ਕਿ ਮਹਾਰਾਜ ਮੈਂ ਤਾਂ ਔਗਣਾਂ ਦਾ ਭਰਿਆ ਹੋਇਆ, ਹਮ ਅਵਗਣ ਭਰੇ ਏਕ ਗੁਣ ਨਾਹੀ। ਕਹਿੰਦੇ ਫਿਰ ਗੁਰੂ ਦੀ ਬਖਸ਼ਿਸ਼, ਜਿਵੇਂ ਗੰਗਾ ਸਾਗਰ ਵਿੱਚ 150 ਸਰਾਖ ਹੈ ਇਹਦੇ ਵਿੱਚ ਦੁੱਧ ਟਿਕਿਆ ਤਾਂ ਗੁਰੂ ਦੀ ਬਖਸ਼ਿਸ਼ ਟਿਕਦੀ ਹੈ। ਕਹਿੰਦਾ ਮਹਾਰਾਜ ਹੋਰ। ਕਹਿੰਦੇ ਦੂਜੇ ਪਾਸੇ ਕੋਈ ਬੰਦਾ ਕਹੇ,
ਕਿ ਮੈਂ ਤਾਂ ਪੂਰਾ ਸੁਰ ਹਾਂ। ਬਹੁਤ ਬੰਦੇ ਮਿਲ ਜਾਂਦੇ ਨਾ ਅੱਜ ਤੁਹਾਨੂੰ, ਉਹ ਕਹਿੰਦੇ ਜੀ ਸਾਨੂੰ ਗੁਰਦੁਆਰੇ ਜਾਣ ਦੀ ਲੋੜ ਹੀ ਨਹੀਂ, ਕਿਉਂ ਅਸੀਂ ਕਿਹੜਾ ਝੂਠ ਬੋਲ ਲਿਆ, ਅਸੀਂ ਕਿਹੜਾ ਨਿੰਦਿਆ ਕਰਦੇ ਹਾਂ, ਅਸੀਂ ਕਿਹੜਾ ਕਿਸੇ ਦਾ ਮਾੜਾ ਕਰਦੇ। ਮਤਲਬ ਉਹਨਾਂ ਦੀ ਸੋਚ ਅਨੁਸਾਰ ਜਿੰਨੇ ਵੀ ਗੁਰੂ ਘਰਾਂ 'ਚ ਆਉਂਦੇ ਨੇ ਉਹ ਸਾਰੇ ਮਾੜੇ ਨੇ, ਉਹਨਾਂ ਦੀ ਸੋਚ ਇਹ ਹੈ ਅਸੀਂ ਜੀ ਝੂਠ ਨਹੀਂ ਬੋਲਣੇ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਅਸੀਂ ਬੇਈਮਾਨੀ ਨਹੀਂ ਕਰਦੇ, ਸਾਨੂੰ ਗੁਰਦੁਆਰੇ ਜਾਣ ਦੀ ਕੀ ਲੋੜ ਹੈ। ਮਤਲਬ ਸਭ ਕੋ ਪੂਰਾ ਆਪੇ ਹੋਵੇ ਘੱਟ ਨਾ ਕੋਈ ਆਖੇ, ਉਹਨਾਂ ਦੀ ਬਾਤ ਹੈ ਵੀ ਆਪਣੀ ਹੀ ਤੱਕੜੀ, ਆਪਣੇ ਹੀ ਵੱਟੇ, ਆਪਣਾ ਹੀ ਤੋਲ, ਆਪਣੀ ਹੀ ਗਿਣਤੀ ਅਤੇ ਆਪਣੀ ਹੀ ਮਿੰਨਤੀ, ਉਹ ਲੋਕਾਂ ਦੀ ਗੱਲ ਹੈ। ਕਹਿੰਦੇ ਇੱਕ ਉਹ ਨੇ ਜਿਹੜੇ ਕਹਿੰਦੇ ਅਸੀਂ ਨਾਪ ਨਾਪ ਕੇ ਬੋਲਦੇ ਹਾਂ, ਅਸੀਂ ਨਾਪ ਨਾਪ ਕੇ ਖਾਂਦੇ ਹਾਂ, ਅਸੀਂ ਨਾਪ ਨਾਪ ਕੇ ਵੇਖਦੇ ਹਾਂ, ਸਾਡੇ ਵਰਗਾ ਮਹਾਨ ਸਿੱਖ ਨਿਤਨੇਮੀ ਅਭਿਆਸੀ ਕੋਈ ਹੈ ਨਹੀਂ। ਪਰ ਜੇ ਅੰਦਰ ਈਗੋ ਟੇਕ ਗਈ ਨਾ ਵੀ ਸਾਡੇ ਅੰਦਰ ਤਾਂ ਇੱਕ ਵੀ ਸੁਰਾਖ ਨਹੀਂ, ਇੱਕ ਵੀ ਔਗਣ ਨਹੀਂ, ਕਹਿੰਦੇ ਨੂਰਿਆ ਉਹ ਗੁਰੂ ਦੀ ਬਖਸ਼ਿਸ਼ ਤੋਂ ਵਾਂਝਾ ਰਹਿ ਜਾਂਦਾ। ਦੂਜੇ ਪਾਸੇ ਆਹ ਗੰਗਾ ਸਾਗਰ ਹੀ ਦੱਸਦਾ ਕਿ ਭਾਵੇਂ ਜਿੰਨੇ ਮਰਜ਼ੀ ਸੁਰਾਖ ਹੋ ਜਾਣ, ਔਗਣ ਹੋਣ, ਪਾਪਾਂ ਤੋਂ ਤੌਬਾ ਕਰ ਲਏ ਅਤੇ ਪਛਤਾਵਾ ਕਰਕੇ ਗੁਰੂ ਕੋਲ ਆ ਜਾਏ, ਗੁਰੂ ਉਹਦੇ ਅੰਦਰ ਜ਼ਰੂਰ ਬੈਠੇਗਾ। ਫਿਰ ਗਿਆ ਸੀ ਨੂਰਾ ਰਾਏ ਕੱਲੇ ਕੋਲ, ਕਹਿੰਦਾ ਆ ਜਾ, ਜਿਹੜਾ ਪੀਰ ਅੱਜ ਮਿਲਿਆ ਨਾ ਬਹੁਤ ਬਲੀ ਹੈ। ਅਤੇ ਫਿਰ ਉਹ ਵਕਤ ਰਾਏ ਕੱਲੇ ਨੇ ਕਲਗੀ ਧਰ ਦੇ ਕੀਤਾ ਭਰੋਸਾ, ਮਹਾਰਾਜ ਨੂੰ ਆਪਣੇ ਘਰ 'ਚ ਲੈ ਕੇ ਗਿਆ। ਕਲਗੀ ਧਰ ਨੇ ਬਖਸ਼ਿਸ਼ਾਂ ਕੀਤੀਆਂ, ਬਸਤਰ ਦਿੱਤੇ, ਮਹਾਰਾਜ ਨੇ ਕਿਰਪਾਨ ਦਿੱਤੀ, ਗੰਗਾ ਸਾਗਰ ਦਿੱਤਾ, ਇਹ ਤਿੰਨੇ ਬਖਸ਼ਿਸ਼ਾਂ ਅੱਜ ਵੀ ਰਾਏ ਕੱਲਾ ਜਿਹੜਾ ਇੱਕ ਮੁਸਲਮਾਨ ਸੀ ਉਹਦੀ ਔਲਾਦ ਦੇ ਕੋਲ ਨੇ, ਅੱਜ ਵੀ ਉਹ ਦਰਸ਼ਨ ਕਰਾਉਂਦੇ ਨੇ। ਗੁਰੂ ਚਾਹੇ ਤਾਂ ਸਾਰਾ ਕੁਝ ਕਰ ਸਕਦਾ, ਗੁਰੂ ਕੀ ਨਹੀਂ ਕਰ ਸਕਦਾ। ਗੁਰੂ ਮਹਾਰਾਜ ਨੇ ਅੱਜ ਦੇ ਅਖੀਰਲੇ ਸ਼ਬਦ ਵਿੱਚ ਆਪਾਂ ਨੂੰ ਇਹੀ ਸਮਝਾਇਆ। ਆਓ ਇੱਥੇ ਹੀ ਸਮਾਪਤੀ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ। ਗੁਰੂ ਮਹਾਰਾਜ ਸਤਿਗੁਰਾਂ ਦੀ ਸਾਜੀ ਨਵਾਜੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ।